नमस्कार, चमकते सितारे प्रोग्राम तुहाडा स्वागत है। मैं हाँ दविंदर वर्मा। डेट ऑफ बर्थ ते टाइम तुरंत तुहाडी समस्या का हल। हैलो, डेट ऑफ टाइम बोलो जी। हाँ जी, 21 जुलाई 2005। 21 जुलाई 2005। जन्म का टाइम 11 बजे रात। हाँ जी, की पूछना चाहते हो? हाँ जी जी, शेख बारे पूछना। केड़ी जगह तो बोलते हो? अमृतसर तो बोल दे। बगैर जोर तो चांदी का कड़ा पाना। हाँ जी। जल्दी उठना। लड़की है कि लड़का? लड़की है जी। लड़की। जल्दी उठना, नहाने तो पहले, नहाने तो बाद तेल मलना सरों दा। अच्छा। ते नमक वार के पानी थले छड़ना कदे कदे। बगैर जोर तो चांदी का कड़ा पाना। अच्छा। वीरवार तो लैके वीरवार तक छोलिया दाल धार्मिक स्थान ते दान देनी। ठीक है। एक चीज का ध्यान रखियो, केड़ी जगह तो बोलते हो? अमृतसर तो। पहले मेरे उपाय करो, की फायदा होया? बाकी इस बच्चे का शरीर जेड़ा है ना, बहुत ज्यादा नाजुक ते बड़ा ज्यादा माड़ा शरीर है। इनू आपां लियाना पैना, बच्चा ठीक हो जूगा। एदा शरीर जे आपां सॉलिड ना कीता ते अगे जाके परेशानियां बहुत हो गया। हां जी। क्योंकि बीमार भी है, बहुत जल्दी हो जाती है। हां जी, बहुत ज्यादा। लेकिन ये किसी दे नाल कठी होके नहीं सो सकती। हां जी। जिदा आपां भैन भरावां दी आदत हुंदी कठे सो गए। इनू जगह आपकी खुली चाहीदी है। जय श्री राम। हैलो जी। हां जी, डेट ऑफ टाइम बोलो। 10/5/1960। जन्म का टाइम? बुधवार शामी 4 बजे। हां जी, की पूछना चाहते हो? मेरे हसबेंड दी है। हां जी। इन्हां बारे दसो, दुकान कराई ते इन्हां दुकान अपनी बन जाएगी? केड़ी जगह तो बोलते हो? असी जलंधर तो अगे भोगपुर। देखो जी, मकान दुकान बनूगी 2020 दे विच। अच्छा जी। मई जून तो बाद। अच्छा जी। पहले कोशिश ना करियो ना बने। अच्छा जी। ते एक रोटी रसोई च बैठ के खाया करन। अच्छा जी। 7 बादाम गिला नारियल जल प्रवाह करया करन महीने च एक बारी। अच्छा जी। ते सूरज नु जल देना। ठीक जी। बगैर जोड़ तो चांदी दा कड़ा पाना। चावल कच्चे दूध च छावे सुका के आपदे कोल रखने, किसे दी जिम्मेदारी च नहीं पैना। ठीक जी। जय श्री राम। जय श्री राम। हेलो हेलो हेलो। हां जी, डेट ऑफ टाइम दसो। 18 जुलाई 1992। 18 जुलाई 1992। जन्म का टाइम? 11:35 रात दे। हां जी, की पूछना चाहते हो? इहदा नाम विआह दा जोग कदों तक बनेगा? तेरी फोन कॉल जल्दी लग जांदी है। हां जी। मैं कहा फोन कॉल जल्दी लग जांदी है। हां जी। ए कीदा पुछे, कीदा है? ए भरा मेरा। तेरे तो वड्डा है? हां जी। ਇਹਦਾ ਵਿਆਹ ਹਾਲੇ ਨਹੀਂ ਹੋਣਾ? ਹਾਂਜੀ, ਹਾਲੇ ਵਿਆਹ ਨਹੀਂ ਹੋਣਾ, 2020 ਦੇ ਵਿੱਚ ਹੋਊਗਾ ਐਂਡ ਤੇ ਜਾ ਕੇ। ਹਾਂਜੀ ਹਾਂਜੀ। ਤੇ ਬਾਕੀ ਇਹ ਧਿਆਨ ਰੱਖਿਆ ਕਰੇ ਆਪਦੇ ਗਲੇ ਦਾ। ਹਾਂਜੀ, ਗਲਾ ਦਾ ਆਪਦਾ ਧਿਆਨ ਰੱਖੇ। ਬੱਚਿਆਂ ਨੂੰ ਮੰਗਲਵਾਰ ਨੂੰ ਟੋਫੀਆਂ ਵੰਡਿਆ ਕਰੇ। ਜੈ ਸ਼੍ਰੀ ਰਾਮ। ਹੈਲੋ, ਡੇਟ ਔਰ ਟਾਈਮ ਬੋਲੋ। 7 ਜੁਲਾਈ 1964। 7 ਜੁਲਾਈ 1964। ਜਨਮ ਦਾ ਟਾਈਮ? ਸੰਡੇ ਦੀ ਸ਼ਾਮ ਦੇ 6 ਵਜੇ। ਕੀ ਪੁੱਛਣਾ ਚਾਹੁੰਦੇ ਹੋ? ਸੰਡੇ ਦੀ ਸਿਹਤ ਨਹੀਂ ਠੀਕ ਰਹਿੰਦੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਆਦਮਪੁਰ ਜਲੰਧਰ। ਡੇਟ ਔਰਥ ਕਿਹਨਾਂ ਦੀ ਹੈ? ਮੇਰੇ ਪਾਪਾ ਦੀ।
ਪ੍ਰੋਬਲਮ ਇਹਨਾਂ ਨੂੰ 2011 ਦੇ 9ਵੇਂ 10ਵੇਂ ਮਹੀਨੇ ਤੋਂ ਬਾਅਦ ਦੀ ਆਈ ਹੈ ਜਾਂ 2018 ਦੇ 7ਵੇਂ ਮਹੀਨੇ ਤੋਂ ਆਈ ਹੈ? 2011 ਦੇ। ਦਹੀਂ ਦੇ ਵਿੱਚ ਨਿੰਬੂ ਦਾ ਰਸ ਪਾ ਕੇ ਨਹਾਣਾ, ਠੀਕ ਹੈ ਜੀ। 7 ਬਦਾਮ ਗਿੱਲਾ ਨਾਰੀਅਲ ਜਲ ਪ੍ਰਵਾਹ, ਵਾਈਟ ਦੁੱਧ ਨਹੀਂ ਪੀਣਾ। ਪੀਲੀ ਸਰੋਂ 1 ਕਿਲੋ ਵਾਈਟ ਕੱਪੜੇ ਚ ਸਰਾਣੇ ਰੱਖਣੀ, ਠੀਕ ਹੈ। ਇਹ ਉਪਾਏ ਕਰਕੇ ਜੇ ਤੁਹਾਨੂੰ ਹਫ਼ਤੇ ਚ ਫਰਕ ਨਾ ਪਿਆ ਤਾਂ ਮੇਰੇ ਨਾਲ ਫਿਰ ਗੱਲ ਕਰੀਓ, ਠੀਕ ਹੈ। ਜੈ ਸ਼੍ਰੀ ਰਾਮ, ਹੈਲੋ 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 ਜੀ, ਹਾਂਜੀ, ਡੇਟ ਔਰ ਟਾਈਮ ਬੋਲੋ। 20/6/76 ਜੀ, 20/6/1976 ਜੀ। ਜਨਮ ਦਾ ਟਾਈਮ? ਰਾਤ ਦਾ ਜੀ, ਟਾਈਮ ਨੀ ਪਤਾ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਸਿਹਤ ਨੀ ਠੀਕ ਰਹਿੰਦੀ ਹੈਗੀ ਜੀ। ਹਾਂਜੀ, ਸਿਹਤ ਬਾਰੇ ਪੁੱਛਣਾ ਜੀ, ਸਿਹਤ ਨੀ ਠੀਕ ਰਹਿੰਦੀ ਜੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਨਵੇਂ ਸ਼ਹਿਰ ਤੋਂ ਜੀ। ਸਿਹਤ 2009-10 ਤੋਂ ਖਰਾਬ ਹੈ? ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ 6ਵੇਂ ਮਹੀਨੇ ਤੋਂ ਜ਼ਿਆਦਾ ਖਰਾਬ ਚੱਲ ਰਹੀ ਹੈ? ਹਾਂਜੀ ਹਾਂਜੀ। ਕੁੱਤੇ ਨੂੰ ਪਤਲਾ ਦੁੱਧ ਕਰਕੇ ਪਿਆਣਾ, ਕੋਠੇ ਤੇ ਕਾਲਾ ਚਿੱਟਾ ਝੰਡਾ ਲਾਣਾ, ਅੱਛਾ ਜੀ। ਵਾਈਟ ਦੁੱਧ ਨਹੀਂ ਪੀਣਾ, ਠੀਕ ਹੈ ਜੀ। ਬੇਸਨ ਦਾ ਪੂੜਾ ਖਾਣਾ, ਬੇਸਨ ਦਾ ਪੂੜਾ ਜੀ, ਹਾਂਜੀ, ਅੱਛਾ ਜੀ। ਬਗੈਰ ਜੋੜ ਤੋਂ ਚਾਂਦੀ ਦਾ ਕੜਾ ਪਾਣਾ, ਠੀਕ ਹੈ ਜੀ। 7 ਪੀਸ ਤਾਂਬੇ ਦੇ ਐਤਵਾਰ ਨੂੰ ਜ਼ਮੀਨ ਚ ਦਬਨੇ, ਵਾਈਟ ਦੁੱਧ ਨਹੀਂ ਪੀਣਾ, ਠੀਕ ਹੈ ਜੀ। ਮੱਛਰੀਆਂ ਨੂੰ ਕਦੇ ਕਦੇ ਆਟਾ ਪਾਣਾ। ਇਹ ਸਿੰਪਲ ਜੇ ਉਪਾਅ ਇੱਕ ਵਾਰੀ ਕਰ ਲਓ ਤੇ ਫਿਰ ਦੇਖਾਂਗੇ ਕੀ ਹੋਇਆ, ਠੀਕ ਹੈ ਜੀ। ਠੀਕ ਠੀਕ। ਹੈਲੋ ਹੈਲੋ, ਹਾਂਜੀ, ਡੇਟ ਔਰ ਟਾਈਮ ਬੋਲੋ। 13/11/1981 13/11/1981 ਜਨਮ ਦਾ ਟਾਈਮ? 10:55 ਸੁਬਹ ਦੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਸਰ, ਕੋਈ ਹਾਲੇ ਤੱਕ ਸੈਟਿੰਗ ਵਗੈਰਾ ਕਿਵੇਂ ਹੋਏਗੀ, ਕਿਸ ਫੀਲਡ ਚ ਹੋਏਗੀ? ਮੈਂ ਬੀਟੈਕ ਕੀਤੀ ਹੋਈ ਹੈ। ਕਿਹੜੀ ਜਗ੍ਹਾ ਤੋਂ ਜੀ ਬੋਲਦੇ ਹੋ? ਫਾਜ਼ਿਲਕਾ ਤੋਂ ਬੋਲਿਆ, ਫਾਜ਼ਿਲਕਾ ਜੀ। ਲਵਾਰਸ ਲਾਸ਼ ਤੇ 2 ਗਜ਼ ਕੱਪੜਾ ਕਿਸੇ ਦਿਨ ਕਿਸੇ ਵੀ ਟਾਈਮ ਪਾਣਾ, ਠੀਕ ਹੈ ਸਰ। ਇੱਕ ਚਾਂਦੀ ਦਾ ਬਗੈਰ ਜੋੜ ਤੋਂ ਛੱਲਾ ਪਾਣਾ, ਠੀਕ ਹੈ। ਇੱਕ ਵਾਰੀ ਮੈਨੂੰ ਦਿਨ ਦੇ ਟਾਈਮ ਫੋਨ ਕਰਿਓ, ਠੀਕ ਹੈ ਸਰ। ਠੀਕ ਹੈ ਜੀ, ਕੱਲ ਨੂੰ, ਠੀਕ ਹੈ। ਕੁਝ ਤੁਹਾਨੂੰ ਮੈਂ ਮਾੜਾ ਮੋਟਾ ਖਰਚਾ ਦੱਸੂਗਾ, ਠੀਕ ਹੈ ਜੀ। ਬਸ ਪਿੱਛੇ ਮੁੜ ਕੇ ਦੇਖਣਾ ਤੇ ਤੁਸੀਂ ਇੱਥੇ ਫਾਜ਼ਿਲਕਾ ਨਹੀਂ ਰਹਿਣਾ, ਵਧੀਆ ਸ਼ਹਿਰ ਚ ਆਪਦੀ ਸੈਟਿੰਗ ਕਰੋ, ਕਾਮਯਾਬ ਹੋ ਜਾਓਗੇ, ਟੈਨਸ਼ਨ ਨਹੀਂ ਲੈਣੀ। ਜਿਹੜਾ ਸਿਆਣਾ ਬੱਚਾ ਹੁੰਦਾ ਹਮੇਸ਼ਾ ਕਾਮਯਾਬ ਬਹੁਤ ਜਲਦੀ ਹੁੰਦਾ। ਜੈ ਸ਼੍ਰੀ ਰਾਮ। ਹੈਲੋ ਹੈਲੋ, ਹਾਂਜੀ, ਨਮਸਕਾਰ ਪੰਡਿਤ ਜੀ। ਨਮਸਕਾਰ ਜੀ, ਪ੍ਰਦੀਪ ਬੋਲ ਰਿਹਾ ਪੰਡਿਤ ਜਲੰਧਰ ਤੋਂ। ਡੇਟ ਔਫ ਟਾਈਮ ਬੋਲੋ। 20 ਫਰਵਰੀ 1990 ਜਨਮ ਦਾ ਟਾਈਮ? 5:45 ਪੰਡਿਤ ਸ਼ਾਮ ਦੇ। ਹਾਂਜੀ, ਕੀ ਪੁੱਛਣਾ ਜੀ? ਪੰਡਿਤ ਜੀ, ਮੇਰਾ ਕਾਰੋਬਾਰ ਸੈੱਟ ਨਹੀਂ ਹੋ ਰਿਹਾ, ਮਤਲਬ 6 ਮਹੀਨੇ ਸੈੱਟ ਰਹਿੰਦਾ, ਸਾਲ ਸੈੱਟ ਰਹਿੰਦਾ, 2 ਸਾਲ ਸੈੱਟ ਰਹਿੰਦਾ, ਫਿਰ ਵਿਗੜ ਜਾਂਦਾ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਜਲੰਧਰ ਤੋਂ ਜੀ। ਆ ਕੇ ਮੈਨੂੰ ਮਿਲਣਾ ਹੈ, ਸਿਰ ਢੱਕ ਕੇ ਰੱਖਣਾ, ਜਲਦਬਾਜ਼ੀ ਨਹੀਂ ਕਰਨੀ, ਠੀਕ ਹੈ ਜੀ। ਹਰ ਸਾਲ ਕਾਲੇ ਮਾਂ ਦਾਨ ਦੇਣੇ ਸ਼ਨੀਵਾਰ ਨੂੰ, ਠੀਕ ਹੈ ਜੀ। ਜ਼ਿਆਦਾ ਕਿਸੇ ਨਾਲ ਬਹਿਸ ਨਾ ਨਹੀਂ, ਠੀਕ ਹੈ ਜੀ। ਲਵਾਰਸ ਲਾਸ਼ 4 ਦਿਨ ਬੋਲੋ ਰਹਿੰਦਾ, 4 ਦਿਨ ਕਾਰੋਬਾਰ ਰਹਿੰਦਾ, 5ਵੇਂ ਦਿਨ ਫਿਰ ਡਾਊਨ ਹੋ ਜਾਂਦਾ। ਇੱਕ ਗੱਲ ਮੈਂ ਗੱਲ ਦੱਸਾਂ, ਹਾਂਜੀ, ਕਸੂਰ ਕਿਹਦਾ ਹੈ? ਤੂੰ ਗੱਲਾਂ 'ਚ ਬੜੀ ਜਲਦੀ ਆ ਜਾਂਦਾ, ਅੱਛਾ ਜੀ, ਤੇ ਕਾਹਲੀ ਬੜੀ ਕਰਦਾ, ਠੀਕ ਹੈ ਜੀ। ਪੈਸੇ ਖਰਚਣ ਲੱਗਿਆ ਨਹੀਂ ਦੇਖਦਾ, ਹਾਂਜੀ। ਜੇ ਮਹੀਨੇ ਇਸ ਤੇ ਕਿਸੇ ਪੈਸੇ ਉਧਾਰ ਲਿੱਤੇ ਤੇ ਤੂੰ ਉਹਨੂੰ 10 ਦਿਨ 'ਚ ਮੋੜ ਆਉਂਦਾ, ਹਾਂਜੀ, ਤੇ ਜਿਹੜੇ ਤੇਰੇ ਉਧਾਰ ਦੇ ਪੈਸੇ ਉਹ ਕੌਣ ਲਊਗਾ? ਹਾਂਜੀ, ਉਹ ਪੁੱਛਦਾ ਹੀ ਨਹੀਂ ਮੁੜ ਕੇ ਤੂੰ, ਹਾਂਜੀ। ਪੰਡਿਤ ਜੀ, ਮਤਲਬ ਮੇਰਾ ਕਦੋਂ ਤੱਕ ਟਾਈਮ ਪੀਰੀਅਡ ਠੀਕ ਰਹੇਗਾ? ਮੈਨੂੰ ਆਣ ਕੇ ਮਿਲਣਾ, ਮੇਰੇ ਅਪਾਏ ਕਰ ਲਿਆ, ਆ ਕੇ ਮਿਲੀ, ਤੇਰਾ ਸਾਰਾ ਕੁਛ ਦੱਸ ਦੂੰਗਾ, ਬਿਲਕੁਲ ਠੀਕ ਰਹੂਗਾ, ਕਦੇ ਕੁਛ ਖਰਾਬ ਹੁੰਦਾ ਹੀ ਨਹੀਂ। ਧੁੱਪ ਦੇ ਵਿੱਚ ਸਿਰ ਢੱਕ ਕੇ ਰੱਖਣਾ, ਰੋਟੀ ਰਸੋਈ 'ਚ ਖਾਣੀ ਆ ਜ਼ਿਆਦਾ, ਠੀਕ ਹੈ ਜੀ। ਜੈ ਸ਼੍ਰੀ ਰਾਮ। ਹੈਲੋ ਹੈਲੋ, ਹਾਂਜੀ, ਡੇਟ ਔਰ ਟਾਈਮ ਬੋਲੋ। ਡੇਟ 21 ਸਤੰਬਰ 21 ਸਤੰਬਰ ਜੀ, ਹਾਂਜੀ।
2009 ਜਨਮ ਦਾ ਟਾਈਮ ਸਵੇਰੇ 8:25 ਜੀ ਹਾਂਜੀ ਕੀ ਪੁੱਛਣਾ ਜੀ ਅਗਮਵੀਰ ਸਿੰਘ ਦਾ ਨਾਮ ਜੀ ਹਾਂਜੀ ਪੁੱਛਣਾ ਕੀ ਆ ਜੀ ਇਹ ਪੁੱਛਣਾ ਜੀ ਬੇਟਾ ਇਹ ਪੜ੍ਹਨ ਚ ਕਿਵੇਂ ਰਹੂਗਾ ਜਾਂ ਇਹ ਕਹਿੰਦਾ ਮੈਂ ਅੱਗੇ ਕ੍ਰਿਕਟਰ ਬਣਨਾ ਤੇ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਮੋਹਾਲੀ ਤੋਂ ਜੀ ਦੇਖੋ ਜੀ ਪਤਾ ਕੀ ਗੱਲ ਹੈ ਇਸ ਬੱਚੇ ਦੇ ਪਹਿਲੇ ਨੰਬਰ ਤੇ ਸਟਾਰ ਚਮਕਾਣੇ ਪੈਣੇ ਆ ਉਹ ਵੀ ਜਾ ਕੇ ਚਮਕੂਗੇ 2022 ਤੋਂ ਬਾਅਦ ਠੀਕ ਹੈ ਜੀ ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਤੁਹਾਡੇ ਬੱਚੇ ਨੂੰ ਸਾਹ ਚੜਦਾ ਸਕਿਨ ਪ੍ਰੋਬਲਮ ਜਾਂ ਅਲਰਜੀ ਹੈਗੀ ਹੈ ਅੱਛਾ ਜੀ ਦੂਜੇ ਨੰਬਰ ਤੇ ਕ੍ਰਿਕਟ ਪਲੇਅਰ ਤਾਂ ਇਹਨੇ ਬਣਨਾ ਹੈ ਅੱਛਾ ਜੀ ਤੇ ਗਰਾਊਂਡ ਚ ਭੱਜੂਗਾ ਕੌਣ ਹਾਂਜੀ ਭੱਜੂਗਾ ਕੌਣ ਮੈਂ ਕਿਹਾ ਛਾਵੇ ਆ ਜਾਣਾ ਇਹਦੇ ਕੀੜੀਆਂ ਲੜਨ ਲੱਗ ਜਾਂਦੀਆਂ ਮਸਲਾ ਹੱਲ ਹੋ ਜੂਗਾ ਇਹ ਨੀ ਟੈਨਸ਼ਨ ਲੈਣੀ ਇੱਕ ਤਾਂ ਇਹਨੇ ਧੂਪ ਬੱਤੀ ਨੀ ਕਰਨੀ ਧਾਰਮਿਕ ਸਥਾਨ ਤੇ ਜਿਹੜਾ ਸਿਰ ਢੱਕ ਕੇ ਰੱਖਣਾ ਬਗੈਰ ਸੋਚੇ ਕੰਮ ਕਰਨਾ ਝੂਠ ਨੀ ਬੋਲਣਾ ਪੈਸੇ ਨੀ ਚੱਕਣੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਠੀਕ ਹੈ ਜੀ ਔਰ ਇਹਦੇ ਛੋਟੇ ਛੋਟੇ ਉਪਾਏ ਜੇ ਇਹਨੂੰ ਅੱਗੇ ਲੈ ਕੇ ਜਾਣਾ ਫਿਰ ਇਹਦੇ ਉਪਾਏ ਨਾਲੋ ਨਾਲ ਕਰਦੇ ਰਹੋ ਪਹਿਲੇ 2021 ਦੇ ਵਿੱਚ ਆਪਾਂ ਉਪਾਏ ਕਰਾਂਗੇ ਫਿਰ 22 ਦੇ ਵਿੱਚ ਕਰਾਂਗੇ ਜਿਹੜੇ ਮੇਨ ਮੇਨ ਜਦੋਂ ਖਰਾਬ ਟਾਈਮ ਆਊਗਾ ਉਦੋਂ ਇਹਨੂੰ ਉਪਾਏ ਕਰਾਂਗੇ ਜਿਹਨਾਂ ਖਰਾਬ ਨਾ ਟਾਈਮ ਆਵੇ ਤੇ ਇੱਕ ਬੱਚੇ ਦਾ ਨਾ ਕਈ ਚੀਜ਼ਾਂ ਦੇਖੀਆਂ ਜਾਂਦੀਆਂ ਜਿਹਨਾਂ ਨੇ ਪਲੇਅਰ ਜਾਂ ਜਿਹਨਾਂ ਨੇ ਕੋਈ ਤਕੜੇ ਕੁਛ ਬਣਨਾ ਹੋਵੇ ਉਹਨਾਂ ਦਾ ਸਭ ਤੋਂ ਪਹਿਲੇ ਹੱਥ ਦੇਖਿਆ ਜਾਂਦਾ ਹੈ ਠੀਕ ਹੈ ਜੀ ਉਸ ਤੋਂ ਬਾਅਦ ਹੱਥ ਦੇ ਵਿੱਚ ਪੈਸੇ ਦੀਆਂ ਲਕੀਰਾਂ ਦੇਖੀਆਂ ਜਾਂਦੀਆਂ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਇਹ ਦੇਖਿਆ ਜਾਂਦਾ ਕਿ ਇਹਨੂੰ ਕੋਈ ਨੁਕਸਾਨ ਤਾਂ ਨਹੀਂ ਹੈਗਾ ਕਈ ਬੰਦੇ ਪੈਸੇ ਕਮਾਉਂਦੇ ਨਾਲੋ ਨਾਲ ਹੀ ਨਾਮ ਚੜ੍ਹਦਾ ਨਾਲੋ ਨਾਲ ਖਤਮ ਹੋ ਜਾਂਦਾ ਠੀਕ ਹੈ ਜੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੀ ਦੇਖਣੀਆਂ ਪੈਂਦੀਆਂ ਬਾਕੀ ਇਸ ਜਿਸ ਬੱਚੇ ਨੇ ਕੋਸ਼ਿਸ਼ ਕਰ ਰਿਹਾ ਹੈ ਉਹਨੂੰ ਕੋਸ਼ਿਸ਼ ਸ਼ੁਰੂ ਤੋਂ ਜੇ ਕਰਨ ਲੱਗ ਜਾਓਗੇ ਚੰਗੇ ਰਹੋਗੇ ਇਹਦੇ ਫੇਸ ਦੇ ਉੱਪਰ ਹਾਂਜੀ ਅਕੈਡਮੀ ਚ ਪਾਇਆ ਹੋਇਆ ਜੀ ਇਹਦੇ ਨਾ ਚੋੜ ਦਾ ਨਿਸ਼ਾਨ ਫੇਸ ਤੇ ਕਿਤੇ ਹੈਗਾ ਆ ਠੀਕ ਹੈ ਜੀ ਦੂਜੇ ਨੰਬਰ ਤੇ ਤੇ ਹਾਰਟ ਤੇ ਹਲਕਾ ਜਿਹਾ ਦਰਦ ਹੁੰਦਾ ਕਦੇ ਕਦੇ ਸੂਈ ਚੁਭਦੀ ਆ ਪੁੱਛ ਲਓ ਤੁਹਾਡੇ ਕੋਲੇ ਬੈਠਾ ਹੈ ਅੱਛਾ ਜੀ ਸਾਡੀ ਜੇ ਗੱਲ ਗਲਤ ਹੈ ਤਾਂ ਬਾਕੀ ਇਹ ਹੈ ਕਿ ਮਾਂ ਬਾਪ ਨੇ ਇਹ ਲੋਕਾਂ ਦੇ ਕੰਮ ਜ਼ਿਆਦਾ ਕਰਦਾ ਤੁਹਾਡਾ ਕੰਮ ਨਹੀਂ ਕੋਈ ਕਰੂਗਾ ਠੀਕ ਹੈ ਜੀ ਇਹਨੂੰ ਬੜੀਆਂ ਚੀਜ਼ਾਂ ਸਮਝਾਉਣ ਵਾਲੀਆਂ ਬੱਚਾ ਸੈੱਟ ਹੋ ਜਾਊਗਾ ਟੈਨਸ਼ਨ ਨਹੀਂ ਲੈਣੀ ਜੈ ਸ਼੍ਰੀ ਰਾਮ ਹੈਲੋ ਹੈਲੋ ਹਾਂਜੀ ਡੇਟ ਆਫ ਟਾਈਮ ਦੱਸੋ ਡੇਟ ਆਫ ਬਰਥ ਹੈਗਾ ਜੀ 28/9/97 28/9/97 ਜੀ ਜਨਮ ਦਾ ਟਾਈਮ 10:30 ਸਵੇਰ ਦੇ ਕਿ ਸ਼ਾਮ ਦੇ PM ਕੀ ਪੁੱਛਣਾ ਚਾਹੁੰਦੇ ਹੋ ਸਰ ਬਾਹਰ ਜਾਣ ਬਾਰੇ ਪੁੱਛਣਾ ਹੈ ਜੀ ਆਪਾਂ ਐਗਜ਼ਾਮ 2 ਵਾਰੀ ਦਿੱਤਾ ਜੀ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਰਾਮਪੁਰਾ ਫੂਲ ਜੀ ਬਠਿੰਡਾ ਡਿਸਟ੍ਰਿਕਟ ਤੁਸੀਂ ਆਪਦੀ ਕੁੰਡਲੀ ਪਹਿਲੇ ਕਿਤੇ ਦਿਖਾਈ ਨਹੀਂ ਨਹੀਂ ਜੀ ਪਹਿਲੀ ਗੱਲ ਤਾਂ ਤੁਹਾਨੂੰ ਚੰਗੇ ਮਾੜੇ ਬੰਦੇ ਦੀ ਪਹਿਚਾਨ ਹੈ ਨੀਗੀ ਠੀਕ ਹੈ ਜੀ ਜ਼ਿਆਦਾ ਕੰਮ ਨੂੰ ਦੇਖ ਕੇ ਤੁਸੀਂ ਪਹਿਲਾਂ ਹੀ ਘਬਰਾ ਜਾਂਦੇ ਹੋ ਹਾਂਜੀ ਪਿਆਰ ਨਾਲ ਕੰਮ ਜਿੰਨਾ ਮਰਜ਼ੀ ਲੈ ਲਓ ਤੁਹਾਡੇ ਤੋਂ ਹਾਂਜੀ ਜਦੋਂ ਗੁੱਸਾ ਆ ਗਿਆ ਕਿਸੇ ਵੱਡੇ ਛੋਟੇ ਦੀ ਲਿਹਾਜ਼ ਨਹੀਂ ਕਰਦੇ ਹਾਂਜੀ ਤੇ 2015 ਤੋਂ ਹੀ ਆਪਣਾ ਟਾਈਮ ਮਾੜਾ ਸ਼ੁਰੂ ਹੋਇਆ ਹੈ ਹਾਂਜੀ ਅਪ੍ਰੈਲ ਤੋਂ ਬਾਅਦ ਹਾਂਜੀ ਤੇ ਹੁਣ ਤੱਕ ਮਾੜਾ ਰਿਹਾ ਹੈ ਪਿਛਲੇ 2 ਮਹੀਨਿਆਂ ਤੱਕ ਹਾਂਜੀ ਹੁਣ ਕੁਝ ਅਕਲ ਆਈ ਹੈ ਤੁਹਾਨੂੰ ਹਾਂਜੀ ਹੁਣ ਸਿਹਤ ਵੀ ਠੀਕ ਰਹਿਣ ਲੱਗ ਗਈ ਹਾਂਜੀ ਠੀਕ ਹੈ ਜੀ ਪਹਿਲੇ ਨੰਬਰ ਤੇ ਪਤਾ ਕੀ ਹੁੰਦਾ ਹਾਂਜੀ ਜਿਹੜਾ ਕਿਸੇ ਇਨਸਾਨ ਨੇ ਵਕਤ ਖਰਾਬ ਕੀਤਾ ਹੋਵੇ ਹਾਂਜੀ ਠੀਕ ਹੈ ਜੀ ਉਹਦਾ ਪਛਤਾਵਾ ਸਾਰੀ ਜ਼ਿੰਦਗੀ ਰਹਿੰਦਾ ਹੈ ਹਾਂਜੀ ਦੂਜੇ ਨੰਬਰ ਤੇ ਹੁਣ ਤੁਹਾਨੂੰ ਪੜ੍ਹਾਈ ਵਾਲੇ ਪਾਸੇ ਭੱਜਦੇ ਹੋ ਜਿਹੜਾ ਟਾਈਮ ਖਰਾਬ ਹੋ ਗਿਆ ਹਾਂਜੀ ਉਹ ਤਾਂ ਔਖਾ ਹੋ ਗਿਆ ਨਾ ਉਹੀ ਟਾਈਮ ਤੁਹਾਨੂੰ ਅੱਗੇ ਨਿਕਲਣ ਵਾਸਤੇ ਸੀ ਉਹੀ ਟਾਈਮ ਤੇ ਤੁਹਾਡਾ ਦਿਮਾਗ ਡਲ ਰਿਹਾ ਹਾਂਜੀ ਹੁਣ ਦਿਮਾਗ ਚਲਾਉਂਦੇ ਹੋ ਉਹਦੇ ਚ ਓਨੀ ਪਾਵਰ ਨਹੀਂ ਰਹੀ ਹਾਂਜੀ ਕੋਈ ਦਿੱਕਤ ਨਹੀਂ ਹਾਂਜੀ ਬਾਹਰ ਤੁਸੀਂ ਚਲੇ ਜਾਓਗੇ ਓਕੇ ਜੀ ਆ ਕੇ ਮਿਲਣਾ ਪੈਣਾ ਖਿਜਣਾ ਨਹੀਂ ਉਹ ਜਨਮ ਦਿਨ ਨਹੀਂ ਮਨਾਉਣਾ ਹਾਂਜੀ ਖਿਜਣਾ ਨਹੀਂ ਜ਼ਿਆਦਾ ਠੀਕ ਹੈ ਕੋਈ ਸੁਖਣਾ ਨਹੀਂ ਸੁਖਣੀ
ਠੀਕ ਹੈ ਜੀ। ਕੰਮ ਨੂੰ ਦੇਖ ਕੇ ਮੱਥੇ ਵੱਟ ਨਹੀਂ ਪਾਣਾ, ਠੀਕ ਹੈ ਜੀ। ਇਹ ਗੱਲ ਇੱਕ ਪਲ ਸਮਝਾਣਾ ਤਾਂ ਤੁਹਾਨੂੰ ਬੜਾ ਔਖਾ ਹੈ, ਹਾਂਜੀ, ਤੁਸੀਂ ਸਮਝੋਗੇ ਬੜੇ ਔਖੇ, ਪਰ ਮੇਰੀ ਗੱਲ ਨੂੰ ਨੋਟ ਕਰੀਓ, ਠੀਕ ਹੈ ਜੀ। ਬਾਕੀ ਅਗਲੇ ਉਪਾਏ ਜਿਹੜੇ ਹੈ ਫਿਰ ਆਪਾਂ ਹੋਰ ਕਰ ਲਾਂਗੇ, ਪਾਸ ਹੋ ਜਾਓਗੇ ਤੁਸੀਂ, ਉਹ ਟੈਨਸ਼ਨ ਨਾ ਲਓ ਤੇ ਬਾਹਰ ਵੀ ਚਲੇ ਜਾਓ, ਠੀਕ ਹੈ ਜੀ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਸੁਣ ਰਹੇ ਦੇਖ ਰਹੇ ਹੈ, ਕਿਸੇ ਨੂੰ ਕੋਈ ਸਮੱਸਿਆ ਜ਼ਿਆਦਾ ਹੋਵੇ ਤੇ ਟੀਵੀ ਤੇ ਇੰਨਾ ਮਜ਼ਾ ਨਹੀਂ ਆਉਂਦਾ, ਜੋ ਬੈਠ ਕੇ ਗੱਲ ਕਰਨ ਦਾ ਆਉਂਦਾ ਉਹਨਾਂ ਨੂੰ ਆ ਕੇ ਮਿਲਣਾ ਚਾਹੀਦਾ, ਕੋਈ ਦਿੱਕਤ ਨਹੀਂ। ਹਰ ਰੋਜ਼ ਹਰ ਬੰਦਾ ਕੋਈ ਨਾ ਕੋਈ ਕਿਤੇ ਨਾ ਕਿਤੋਂ ਸਮੱਸਿਆ ਲੈ ਕੇ ਆਉਂਦਾ, ਉਹਦਾ ਹੱਲ ਤਾਂ ਹੁੰਦਾ ਨਾ, ਜਦੋਂ ਟੀਵੀ ਤੇ ਪੁੱਛ ਲਿਆ 2-4 ਮਿੰਟ ਦੇ ਵਿੱਚ ਮਜ਼ਾ ਨਹੀਂ ਆਉਂਦਾ। ਹੈਲੋ, ਹੈਲੋ, ਹਾਂਜੀ, ਡੇਟ ਔਫ ਟਾਈਮ ਬੋਲੋ। ਮੇਰਾ ਜੀ 22-8-2003 ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੁੱਲਾਪੁਰ ਤੋਂ ਜੀ। ਕਾਲੇ ਮਾਂ ਹਰ ਸਾਲ ਦਾਨ ਦੇਣੇ ਹੀ ਦੇਣੇ ਹੈ, ਠੀਕ ਹੈ ਜੀ, ਔਰ ਰੋਟੀ ਜਿੱਥੇ ਬਣਦੀ ਉੱਥੇ ਜ਼ਿਆਦਾ ਬੈਠ ਕੇ ਖਾਣੀ ਹੈ, ਠੀਕ ਹੈ ਜੀ, ਠੀਕ ਹੋ ਗਿਆ ਜੀ। ਦੂਜੇ ਨੰਬਰ ਤੇ ਟਾਈਮ ਤੇਰਾ 2022 ਤੋਂ ਠੀਕ ਸ਼ੁਰੂ ਹੋਊਗਾ, ਉਸ ਤੋਂ ਬਾਅਦ ਹੌਲੀ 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 ਟਾਈਮ ਠੀਕ ਤੇ ਠੀਕ ਸ਼ੁਰੂ ਹੁੰਦਾ ਜਾਊਗਾ, ਖਿਜਿਆ ਨਾ ਕਰ ਜ਼ਿਆਦਾ ਤੇ ਤੰਦੂਰ ਘਰ ਚ ਨਹੀਂ ਰੱਖਣਾ। ਜੈ ਸ਼੍ਰੀ ਰਾਮ। ਹੈਲੋ, ਹਾਂਜੀ, ਡੇਟ ਔਫ ਟਾਈਮ ਬੋਲੋ ਜੀ। ਹਾਂਜੀ, ਮੰਗਲਵਾਰ 1:20 ਮੰਗਲਵਾਰ 1:20 ਹੈਲੋ ਵੀਰ ਜੀ, ਖਾਲੀ ਮੈਂ ਮੰਗਲਵਾਰ ਲਿਖ ਲਾਂ 1:20 ਹਾਂਜੀ, 23 April 1985 ਠੀਕ ਹੈ ਜੀ। ਮੈਂ ਕਿਹਾ ਸ਼ਾਇਦ ਮੈਂ ਮੈਨੂੰ ਓਦਾਂ ਹੀ ਹੋ ਜੂ ਸਭ ਕੁਛ। 23 April 1985 ਹਾਂਜੀ, ਕੀ ਪੁੱਛਣਾ ਜੀ? ਹਾਂਜੀ, ਪੁੱਛਣਾ ਬਣਨਾ ਜੀ ਕਿ ਇਹ ਨਾ ਆਪਣਾ ਸੈਟਿੰਗ ਦਾ ਬੜੀ ਪ੍ਰੋਬਲਮ ਆ ਰਹੀ ਹੈ, ਬੜੇ ਟਾਈਮ ਤੋਂ ਮੁਸ਼ਕਲ ਕਰ ਰਹੇ ਹਾਂ। ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਪੱਟੀ ਤਰਨਤਾਰਨ ਜੀ। ਦੇਖੋ ਵੀਰ ਜੀ, ਗੱਲਾਂ ਨਾਲ ਤੇ ਕਰਨ ਨਾਲ ਕੁਛ ਨਹੀਂ ਹੋਣਾ, ਹਿੰਮਤ ਰੱਖਣੀ ਪੈਣੀ ਹੈ ਤੇ ਤੁਹਾਡੇ ਸਰੀਰ ਚ ਜਾਨ ਹੈ ਨੀ। ਹਾਂਜੀ, ਹੁਣ ਮੈਂ ਦੱਸੋ ਕੀ ਕਰੂੰਗਾ? ਦੂਜੇ ਨੰਬਰ ਤੇ ਤੁਸੀਂ ਕਿਸੇ ਚ ਮਿਕਸ ਨਹੀਂ ਹੁੰਦੇ, ਠੀਕ ਹੈ ਜੀ। ਤੀਜੇ ਨੰਬਰ ਤੇ ਦਲੇਰ ਨਹੀਂ ਹੈਗੇ, ਇੱਕ ਤੁਸੀਂ ਜਦੋਂ ਵੀ ਧਾਰਮਿਕ ਸਥਾਨ ਤੇ ਕਿਤੇ ਜਾਓਗੇ ਤੁਹਾਡਾ ਨੁਕਸਾਨ ਹੋ ਜਾਊਗਾ, ਠੀਕ ਹੈ ਜੀ। ਤੁਸੀਂ ਕੁਛ ਨਹੀਂ ਕਰਨਾ, ਇੱਕ ਵਾਰੀ ਆ ਕੇ ਮਿਲੋ, ਨਹਾਉਣ ਤੋਂ ਪਹਿਲੇ ਨਹਾਉਣ ਤੋਂ ਬਾਅਦ ਤੇਲ ਮਲਣਾ ਹੈ, ਠੀਕ ਹੈ ਜੀ। ਸਵੇਰੇ ਬੈੱਡ ਤੋਂ ਉੱਠਦੇ ਸਾਰ ਨਹਾਉਣਾ ਹੈ, ਠੀਕ ਹੈ ਜੀ। ਜਿੰਨਾ ਤੁਸੀਂ ਆਪਦੇ ਆਪ ਨੂੰ ਚਮਕਾ ਕੇ ਰੱਖੋਗੇ ਨਾ, ਹਾਂਜੀ, ਜਿੱਦਾਂ ਦਿਹਾੜੀ ਚ ਸਿਰ 2-4 ਵਾਰੀ ਵਾਹ ਲਿਆ, ਹਾਂਜੀ, ਠੀਕ ਹੈ ਜੀ, ਓਨਾ ਹੀ ਤੁਹਾਨੂੰ ਫਾਇਦਾ ਹੋਊਗਾ। ਤੇ ਇੱਕ ਲੋਹੇ ਦੀ ਗੋਲੀ ਲਾਲ ਰੰਗ ਕਰਕੇ ਆਪਦੇ ਕੋਲੇ ਰੱਖੋ, ਠੀਕ। ਅੱਜ ਕੱਲ ਤੁਸੀਂ ਦੇਖੋ ਜਿੰਨੇ ਬੱਚੇ ਆਪਾਂ ਦੇਖਦੇ ਹਾਂ, ਕੋਈ ਵੀ ਆਪਾਂ ਦੇਖਦੇ ਪਏ ਹਾਂ, ਜਿੰਨੇ ਵੀ ਬੱਚੇ ਹੈਗੇ ਆ, ਮਾਂ ਬਾਪ ਦਾ ਕਹਿਣਾ ਘੱਟ ਮੰਨਦੇ, ਘਰ ਦਾ ਕੰਮ ਘੱਟ ਕਰਦੇ ਆ, ਬਹੁਤ ਘੱਟ ਬੱਚੇ ਜਿਹੜੇ ਕੰਮ ਕਰਦੇ ਆ। ਹਾਂਜੀ, ਪੁਰਾਣੇ ਜ਼ਮਾਨੇ ਦੇ ਵਿੱਚ, ਅੱਜ ਤੋਂ ਮੈਂ 20 ਸਾਲ ਪਹਿਲੇ ਦੀਆਂ ਗੱਲਾਂ ਕਰਦਾ ਹਾਂ, ਹਾਂਜੀ, ਕੋਈ ਵੀ ਬੰਦਾ ਹੁੰਦਾ ਸੀ ਨਾ, ਉਹਦੇ ਸਭ ਤੋਂ ਪਹਿਲੇ ਨੰਬਰ ਤੇ ਬੇਸ਼ੱਕ ਸਿਰ ਚ ਜੂਆਂ ਪਈਆਂ ਹੁਣ, ਹਾਂਜੀ, ਅੱਜ ਕੱਲ ਤਾਂ ਜੂਆਂ ਦਾ ਰਿਵਾਜ ਖਤਮ ਹੋ ਗਿਆ, ਤੇ ਉਦੋਂ ਵੱਡੇ ਛੋਟੇ ਤੇ ਸਭ ਦੇ ਜੂਆਂ ਹੁੰਦੀਆਂ ਸੀ, ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਦਿਹਾੜੀ ਵਿੱਚ 25-25 ਵਾਰੀ ਨੀ, 50-50 ਵਾਰੀ ਸਿਰ ਬਾਹਣਾ ਹੈ। ਮੇਰੀ ਗੱਲ ਤਾਂ ਸੁਣ ਲਓ, ਕੰਘੀ ਜੇਬ ਚ ਹੁੰਦੀ ਸੀ, ਤੁਹਾਨੂੰ ਕੀ ਚਾਹੀਦਾ? ਤੁਹਾਡਾ 24 ਘੰਟੇ ਮਨ ਖੁਸ਼ ਹੋਣਾ ਚਾਹੀਦਾ, ਮੂੰਹ ਦਿਹਾੜੀ ਵਿੱਚ 3-4 ਵਾਰੀ ਧੋਵੋ। ਔਰ ਇੱਕ ਚੀਜ਼ ਹੋਰ ਹੈ, ਮੈਂ ਸਹੀ ਗੱਲ ਕਰਨ ਲੱਗਿਆ, ਬੰਦਾ ਕੋਈ ਵੀ ਹੈ ਨਾ, ਉਹ ਸਵੇਰੇ ਕੋਈ ਨਹਾਉਣ ਲੱਗਿਆ ਜਿਹੜਾ ਮੂੰਹ ਧੋਤਾ ਗਿਆ ਸ਼ਾਮ ਤੱਕ ਨਹੀਂ ਧੋਂਦੇ, ਤੇ ਜੇ ਬੰਦੇ ਜਨਾਨੀਆਂ ਤਰ੍ਹਾਂ ਮੂੰਹ ਧੋਣ ਲੱਗ ਜਾਣ, ਆਪਦਾ ਧਿਆਨ ਰੱਖਣ ਨਾਲ ਜਨਾਨੀਆਂ ਤੋਂ ਗੋਰੇ ਬੰਦੇ ਹੋ ਜਾਣ, ਸਾਰੇ ਸੋਹਣੇ ਹੋ ਜਾਣ, ਬੰਦਿਆਂ ਨੂੰ ਮੱਤ ਉੱਦਾਂ ਹੀ ਮਰੀ ਰਹਿੰਦੀ ਹੈ, ਕੋਈ ਸੁੱਝਦਾ ਹੀ ਨਹੀਂ, ਉਹ ਸਾਰੀ ਦਿਹਾੜੀ ਬਾਜ਼ਾਰ ਘੁੰਮ ਲਏ, ਕੁਛ ਕਰ ਲਿਆ, ਮਾੜਾ ਜਿਹਾ ਤੁਰੇ ਜਾਂਦੇ ਨੇ, ਮੂੰਹ ਤੇ ਆਪਦਾ ਉਹੀ ਗੰਦਾ ਹੱਥ ਫੇਰ ਲਿਆ, ਠੀਕ ਹੈ ਜੀ। ਇਹ ਸਰੀਰ ਦੀ ਸਫਾਈ ਰੱਖਣ ਨਾਲ ਤੁਹਾਨੂੰ ਬਹੁਤ ਬੈਨੀਫਿਟ ਮਿਲੂਗਾ। ਜੈ ਸ਼੍ਰੀ ਰਾਮ। ਠੀਕ ਹੈ ਜੀ। ਹੈਲੋ, ਹਾਂਜੀ, ਡੇਟ ਔਫ ਟਾਈਮ ਬਾਈ ਉਹਦੇ ਥੱਲੇ 22 ਅਕਤੂਬਰ 22 ਅਕਤੂਬਰ
3:40 PM ਕੀ ਪੁੱਛਣਾ ਚਾਹੁੰਦੇ ਹੋ? ਵਿਆਹ ਬਾਰੇ ਪੁੱਛਣਾ ਸੀ, ਕੱਲੇ ਵਾਲੇ ਕੰਮ ਕਾਰ ਬਾਰੇ। ਵਿਆਹ ਜਦੋਂ ਕਰਵਾਉਣਾ ਉਦੋਂ ਆ ਕੇ ਮਿਲਣਾ ਜ਼ਰੂਰ ਹੈ, ਮਹੀਨਾ 15 ਦਿਨ ਪਹਿਲੇ। ਠੀਕ ਹੈ ਜੀ। ਕਿਸੇ ਕੰਮ ਚ ਕਾਹਲੀ ਨੀ ਕਰਨੀ, ਡੁਪਲੀਕੇਟ ਮੈਰਿਜ ਕਰਕੇ ਮੈਰਿਜ ਕਰਵਾਉਣੀ। ਠੀਕ ਹੈ ਜੀ। ਤੇ ਇੱਕ ਚਾਵਲ ਹਰ ਮਹੀਨੇ ਦਾਨ ਦਿੰਦੇ ਰਿਹਾ ਕਰੋ, ਤੰਦੂਰ ਘਰ ਦੇ ਵਿੱਚ ਨਾ ਰੱਖਣਾ ਨਾ ਲਾਣਾ ਕਦੇ। ਠੀਕ ਹੈ ਜੀ। ਠੀਕ ਹੈ ਜੀ। ਕਿਸੇ ਕੰਮ ਚ ਜਲਦਬਾਜ਼ੀ ਨੀ ਕਰਨੀ। ਠੀਕ ਹੈ। ਟੇਵਾ ਮਿਲ ਕੇ ਸ਼ਾਦੀ ਕਰਨੀ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਸੂਰਜ ਨੂੰ ਜਲ ਦੇਣਾ। ਕਦੋਂ? ਰੋਜ਼ ਦਿਆ ਕਰੋ ਬੇਸ਼ੱਕ। ਠੀਕ ਹੈ ਜੀ। ਤੇ ਹਰ ਮਹੀਨੇ ਕਿਸੇ ਗਰੀਬ ਨੂੰ ਰੋਟੀ ਖਵਾਉਣੀ ਹੈ। ਠੀਕ ਹੈ। ਜੈ ਸ਼੍ਰੀ ਰਾਮ। ਹੈਲੋ। ਹੈਲੋ। ਹਾਂਜੀ ਹਾਂਜੀ ਜੀ, ਨਮਸਕਾਰ ਜੀ। ਨਮਸਕਾਰ ਜੀ। ਡੇਟ ਔਰ ਟਾਈਮ ਬੋਲੋ। ਹਾਂਜੀ, 9/4/1985। 9/4/1985 8:45 8:45 ਜੀ। ਹਾਂਜੀ ਹਾਂਜੀ। ਸ਼ਾਮ ਦੇ ਸਵੇਰ ਦੇ? ਸ਼ਾਮ ਦੇ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਜੀ ਮੈਂ ਆਪਣੇ ਕੰਮ ਕਾਰ ਬਾਰੇ ਪੁੱਛਣਾ, ਵੀ ਬਹੁਤ ਮਨ ਜਾ ਨਹੀਂ ਲੱਗਦਾ ਕੰਮ ਦੇ ਵਿੱਚ, ਸਫਲਤਾ ਨਹੀਂ ਮਿਲਦੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅੰਮ੍ਰਿਤਸਰ ਤੋਂ। ਭਾਜੀ, ਇੱਕ ਤਾਂ ਦਿਮਾਗ ਸਿੱਧਾ ਚਲਾਓ, ਪੁੱਠਾ ਨਾ ਚਲਾਓ। ਠੀਕ ਹੈ ਜੀ। ਦੂਜੇ ਨੰਬਰ ਤੇ ਮਿਹਨਤ ਤਾਂ ਕਰਨੀ ਹੀ ਪੈਣੀ ਹੈ। ਹਾਂਜੀ। ਤੇ ਮਿਹਨਤ ਕਰਨ ਲੱਗੇ ਤੁਹਾਡਾ ਸਰੀਰ ਜਵਾਬ ਦੇ ਜਾਂਦਾ। ਜਿਹੜਾ ਕੰਮ ਬਗੈਰ ਸੋਚੇ ਕਰਦੇ ਹੋ ਠੀਕ ਹੋ ਜਾਂਦਾ। ਜਿਹੜਾ ਕੰਮ ਤੁਹਾਡੇ ਕੋਲ ਨਹੀਂ ਹੁੰਦਾ, ਤੁਸੀਂ ਕਿਸੇ ਹੋਰ ਨੂੰ ਕਹਿੰਦੇ ਹੋ, ਉਹ ਮਿੰਟੋ ਮਿੰਟੀ ਕੰਮ ਉਹਦਾ ਹੋ ਜਾਂਦਾ। ਕਿਸੇ ਮਰਜ਼ੀ ਰਹਿ ਦੇ ਦਿਓ ਕੁਛ ਵੀ, ਤੁਹਾਡੇ ਚ ਕੁਆਲਿਟੀਆਂ ਬਹੁਤ ਹੈ। ਪਹਿਲੇ ਨੰਬਰ ਤੇ ਕਦੇ ਕਦੇ ਪਿੱਪਲ ਤੇ ਜਲ ਚੜਾਉਣਾ, ਕੀਕਰ ਚ ਪਾਣੀ ਪਾਉਣਾ, ਨਹਾਉਣ ਤੋਂ ਪਹਿਲੇ ਨਹਾਉਣ ਤੋਂ ਬਾਅਦ ਤੇਲ ਮਲਣਾ, ਕੋਠੇ ਤੇ ਕਾਲਾ ਚਿੱਟਾ ਝੰਡਾ ਲਾਉਣਾ, ਚਾਂਦੀ ਦਾ ਬਗੈਰ ਜੋੜ ਤੋਂ ਛੱਲਾ ਪਾਉਣਾ। ਇਹ ਕਰਕੇ ਦੇਖਿਓ ਕੀ ਫਾਇਦਾ ਹੁੰਦਾ। ਫਿਰ ਤੁਹਾਨੂੰ ਇਹੋ ਜਿਹਾ ਕੁਛ ਕਰਕੇ ਦਿਖਾਵਾਂਗੇ, ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋ। ਜੈ ਸ਼੍ਰੀ ਰਾਮ। ਅਪਾਇੰਟਮੈਂਟ। ਹੈਲੋ। ਹੈਲੋ। ਹਾਂਜੀ ਵੀਰ ਜੀ, ਡੇਟ ਔਰ ਟਾਈਮ ਦੱਸੋ। ਹਾਂਜੀ, 15/10/1984 ਹੈ ਜੀ। 15/10/15 ਅਗਸਤ ਹਾਂਜੀ। 15/8/1984 ਜੀ। ਟਾਈਮ ਜੀ? ਸਵੇਰੇ 10 ਵਜੇ ਦਾ ਜੀ। ਜੀ ਕੀ ਪੁੱਛਣਾ ਚਾਹੁੰਦੇ ਹੋ? ਸਰ ਮੈਂ ਆਪਣੇ ਬਾਰੇ ਪੁੱਛਣਾ ਚਾਹੁੰਦਾ, ਮੈਂ ਕਾਫੀ ਸਟਰਗਲ ਚ ਰਿਹਾ ਵਾ, ਮੇਰੇ ਬਹੁਤ ਕੇਸ ਕਾਫੀ ਰਹੇ ਨੇ। ਕਿੱਦਾਂ ਜੀ? ਤੇ ਫਿਊਚਰ ਬਾਰੇ ਪੁੱਛਣਾ ਚਾਹੁੰਦਾ ਵਾ, ਵੀ ਕਿਸ ਤਰ੍ਹਾਂ ਦਾ ਰਹਾਂਗਾ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੈਂ ਡੇਰਾ ਬਾਬਾ ਨਾਨਕ ਤੋਂ ਗੱਲ, ਗੁਰਦਾਸਪੁਰ ਡਿਸਟ੍ਰਿਕਟ ਨੂੰ ਕਰਦਾ। ਕੀ ਕਰਦੇ? ਕੀ ਹੋ? ਮੈਂ ਰੋਡ ਕੰਟਰੈਕਟਰ ਹਾਂ ਜੀ। ਜਨਮ ਤੁਹਾਡਾ ਕਿੱਥੇ ਦਾ? ਮੇਰੇ ਪਿੰਡ ਦਾ ਜੀ, ਪੰਬਰ ਵਾਲੀ ਪਿੰਡ ਹੈ ਜੀ, ਡੇਰਾ ਬਾਬਾ ਨਾਨਕ ਦੇ ਕੋਲ ਦਾ। ਇਹ ਸਾਰਾ ਇਲਾਕਾ ਛੱਡ ਦੋ, 100 ਕਿਲੋਮੀਟਰ ਦੂਰ ਚਲੇ ਜਾਓ ਕਿਤੇ ਮਰਜ਼ੀ। ਅੱਛਾ ਜੀ। ਮੈਨੂੰ ਯਾਦ ਕਰੋਗੇ ਜੇ ਇੱਥੇ ਰਹੋਗੇ, ਤੇ ਚਾਹੇ ਤੁਸੀਂ ਪ੍ਰਧਾਨ ਮੰਤਰੀ ਬਣ ਜਾਓ, ਤੁਸੀਂ ਓਦਾਂ ਹੀ ਰਹੋਗੇ। ਤੁਸੀਂ ਆਪਦੇ ਜਨਮ ਦੇ ਤੋਂ 150-200 ਕਿਲੋਮੀਟਰ ਦੂਰ ਨਿਕਲ ਜਾਓ, 100 ਕਿਲੋਮੀਟਰ ਦੂਰ ਨਿਕਲ ਜਾਓ ਕੰਮ ਕਰਨਾ ਤਾਂ। ਠੀਕ ਹੈ ਜੀ। ਨੇੜੇ ਰਹੋਗੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਠੀਕ ਹੈ ਜੀ। ਤੇ ਛੋਲਿਆਂ ਦੀ ਦਾਲ ਇੱਕ ਵਾਰੀ ਦਾਨ ਦੇਣੀ। ਠੀਕ ਹੈ ਜੀ। ਕਾਲੇ ਮਾਂ ਹਰ ਮਹੀਨੇ ਦਾਨ ਦਿੰਦੇ ਰਹੋ। ਠੀਕ ਹੈ ਜੀ। ਕੀੜਿਆਂ ਦੇ ਪਾਉਣ ਤੇ ਤਿਲ ਚਾਲੀ ਪਾਣੀ, ਲੋਹੇ ਦਾ ਕੜਾ ਪਾਣਾ। ਠੀਕ ਹੈ ਜੀ। ਪਿੱਛੇ ਮੁੜ ਕੇ ਨਹੀਂ ਦੇਖੋਗੇ, ਪਰ ਜੇ ਆਪਦੇ ਇੱਥੇ ਜਿੱਥੇ ਰਹਿ ਰਹੇ ਹੋ ਰਹੋਗੇ, ਤੇ ਤੁਸੀਂ ਸਾਡਾ ਕੁਛ ਨਹੀਂ ਬਣਨਾ। ਮੈਂ ਤੁਹਾਨੂੰ ਪਰਸਨਲੀ ਮਿਲਣਾ ਚਾਹਣਾ ਜੀ, ਮੈਂ ਪਰਸਨਲੀ ਮੈਨੂੰ ਅਪਾਇੰਟਮੈਂਟ ਦਿਓ, ਮੈਂ ਕਿੱਥੋਂ ਆਵਾਂ ਤੁਹਾਡੇ ਕੋਲ। ਭਾਜੀ ਸਾਡੇ 24 ਘੰਟੇ ਦਰਵਾਜ਼ੇ ਖੁੱਲੇ, ਮੋਦੀ ਨੇ ਸਾਰਿਆਂ ਨੂੰ ਵਿਹਲੇ ਕਰਤਾ। ਹਾਂਜੀ। ਜਦੋਂ ਮਰਜ਼ੀ ਆ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੈਠੇ ਹੁੰਦੇ ਆ। ਇਹ ਕਿੱਥੇ? ਜਲੰਧਰ ਜੀ? ਲੁਧਿਆਣਾ।
ਲੁਧਿਆਣੇ ਬੱਸ ਅੱਡੇ ਆ ਕੇ ਕਿਸੇ ਨੂੰ ਬੋਲ ਲੋ ਦਵਿੰਦਰ ਵਰਮਾ ਪੰਡਿਤ ਜੀ ਦੇ ਜਾਣਾ, ਠੀਕ ਹੈ ਜੀ, ਉਹਦੇ ਹੀ ਰਕਸ਼ੇ ਵਾਲਾ ਲਿਆਊਗਾ ਤੁਹਾਨੂੰ ਜੀ। ਮੇਰਾ ਬੇਟਾ ਹੈ ਤੇ ਸਟੱਡੀ ਸੰਬੰਧੀ ਉਹਦੇ ਬਾਰੇ ਪੁੱਛਣਾ ਸੀਗਾ, ਬੇਟਾ ਹੈ ਮੇਰਾ ਛੋਟਾ, ਉਹਦੇ ਬਾਰੇ ਦੁਬਾਰਾ ਪੁੱਛੋ ਜੀ। ਹਾਂ ਜੀ, ਉਹਦੀ ਡੇਟ ਆਫ ਬਰਥ ਹੈ। ਜੈ ਸ਼੍ਰੀ ਰਾਮ। ਹੈਲੋ ਹੈਲੋ, ਹਾਂ ਜੀ, ਡੇਟ ਆਫ ਟਾਈਮ ਦੱਸੋ। 11/17 ਜੀ। ਜਨਮ ਦਾ ਟਾਈਮ ਜੀ? 11/17। ਜਨਮ ਦਾ ਟਾਈਮ ਜੀ? ਜਨਮ ਦਾ ਟਾਈਮ 3:00 ਮਾਰਨਿੰਗ ਜੀ। ਕੀ ਪੁੱਛਣਾ ਚਾਹੁੰਦੇ ਹੋ? ਮੈਂ ਸਰ ਇਹ ਪੁੱਛਣਾ ਚਾਹੁੰਦਾ, ਮੈਂ ਪ੍ਰੋਪਰਟੀ ਦਾ ਕਾਰੋਬਾਰ ਕਰਦਾ ਸੀਗਾ। ਅੱਛਾ ਜੀ। ਮੇਰਾ ਕੋਈ ਪਾਰਟਨਰ ਸੀਗਾ, ਉਹਦਾ ਨਾਮ ਹੈਗਾ ਨਿਖਿਲ। ਅੱਛਾ ਜੀ। ਉਹਦੇ ਨਾਲ ਅਸੀਂ 3-4 ਸਾਲ ਤੋਂ ਕੰਮ ਕਰਦੇ ਸੀਗੇ ਤੇ ਉਹ ਕੁਛ ਮਾਰਕੀਟ ਚ ਚੀਟਿੰਗ ਕਰਨ ਲੱਗ ਪਿਆ ਸੀਗਾ। ਠੀਕ ਹੈ ਜੀ। ਤੇ ਮੈਂ ਉਸ ਤੋਂ ਸਮਝੋ 20 December ਤੋਂ ਉਹਦੇ ਨਾਲ ਕੰਮ ਨਹੀਂ ਕਰਦਾ ਪਿਆ। ਅੱਛਾ ਜੀ। ਆਹ 20 December ਤੋਂ? ਹਾਂਜੀ। ਕਿ ਪਿਛਲੀ ਤੋਂ? ਮੈਨੂੰ ਆਪ ਦਸੰਬਰ ਪਿਛਲੀ ਜਿਹੜੀ 2018 ਦੀ। ਅੱਛਾ ਜੀ। ਦੇਖੋ ਵੀਰ ਜੀ, ਜੇ ਤੁਸੀਂ ਪਿਛਲੀ 18 December ਤੋਂ ਨਹੀਂ ਕਰ ਰਹੇ ਕੰਮ, ਤੁਹਾਡਾ ਜਿਹੜਾ ਚੱਲਣਾ ਆ 3 ਮਹੀਨੇ ਤੋਂ ਬਾਅਦ। ਠੀਕ ਹੈ ਜੀ। ਟੈਨਸ਼ਨ ਨਹੀਂ ਲੈਣੀ। ਨਹੀਂ, ਮੈਂ ਟੈਨਸ਼ਨ ਨਹੀਂ ਬੰਦਾ ਜੀ, ਮੇਰੀ ਗੱਲ ਸੁਣੀ, ਮੈਂ ਉਹਦੇ ਨਾਲ ਕੰਮ ਕਰਦਾ ਸੀਗਾ, ਹੁਣ ਨਹੀਂ ਕਰਦਾ ਪਿਆ, ਪਰ ਮੈਂ ਇਕੱਲਾ ਕੰਮ ਕਰਦਾ ਆ, ਵੀ ਮੈਨੂੰ ਇਹ ਦੱਸਿਓ ਕਿ ਮੈਨੂੰ ਇਕੱਲੇ ਨੂੰ ਹੀ ਕੰਮ ਕਰਨਾ ਚਾਹੀਦਾ ਜਾਂ ਉਹਨੂੰ ਨਾ ਰੱਖਣਾ ਚਾਹੀਦਾ? ਤੁਹਾਨੂੰ ਇਕੱਲੇ ਨੂੰ ਕੰਮ ਕਰਨਾ ਚਾਹੀਦਾ। ਠੀਕ ਹੈ ਜੀ। ਮੱਛਲੀ ਕਦੇ ਖਾਣੀ ਨੀ, ਮੱਛਲੀ ਨੂੰ ਆਟਾ ਪਾਣਾ ਬਗੈਰ ਜੋੜ ਤੋਂ, ਚਾਂਦੀ ਦਾ ਕੜਾ ਪਾਣਾ। ਠੀਕ ਹੈ ਜੀ। ਤੇ ਕੁਛ ਤੁਹਾਨੂੰ ਮੈਂ ਐਸੀਆਂ ਚੀਜ਼ਾਂ ਦੱਸ ਦੂੰਗਾ, ਫਾਰਮੂਲਾ ਤੁਹਾਡਾ ਕੰਮ ਪਿੱਛੇ ਨਹੀਂ ਆਉਂਦਾ। ਪਤਾ ਕੀ ਗੱਲ ਹੈ, ਜਿਸ ਬੰਦੇ ਦੇ 100 ਬੰਦਾ ਖੜਾ, 99 ਬੰਦੇ ਨਾਲ ਬੰਦੀ ਹੋਵੇ, ਉਹ ਬੰਦਾ ਕਦੇ ਮਾਰ ਨਹੀਂ ਖਾਂਦਾ। ਬਿਲਕੁਲ ਠੀਕ ਹੈ ਜੀ। ਤੁਹਾਡੇ ਵਿਚਾਰ ਬੜੇ ਅੱਛੇ ਹੈਗੇ ਆ। ਠੀਕ ਹੈ ਜੀ। ਤੇ ਤੁਹਾਡਾ ਰੱਬ ਵੱਲੋਂ ਜਿੰਨਾ ਮਰਜ਼ੀ ਕੋਈ ਮਾੜਾ ਕਰਦੇ ਤੁਹਾਨੂੰ ਫਾਇਦਾ ਹੁੰਦਾ, ਪਰ ਜਦੋਂ ਪਾਰਟਨਰਸ਼ਿਪ 'ਚ ਕੰਮ ਕਰੋਗੇ ਪਾਰਟਨਰ ਨੂੰ ਫਾਇਦਾ ਹੋਊਗਾ, ਤੁਹਾਨੂੰ ਨੁਕਸਾਨ ਹੋਊਗਾ। ਠੀਕ ਹੈ ਜੀ। ਬੇਸ਼ੱਕ ਪੈਸੇ ਤੁਸੀਂ ਬਰਾਬਰ ਦੇ ਘਰੇ ਲੈ ਕੇ ਜਾਂਦੇ ਹੋ, ਜਦੋਂ ਤੁਸੀਂ ਇਕੱਲੇ ਪੈਸੇ ਘੱਟ ਲੈ ਕੇ ਜਾਓਗੇ ਉਹਦੇ 'ਚ ਬਰਕਤ ਪਾਊਗੀ। ਬਿਲਕੁਲ ਠੀਕ ਹੈ ਜੀ। ਦੇਖੋ ਜਿਹੜੀ ਚੀਜ਼ ਸਹੀ ਆ ਮੈਂ ਤੁਹਾਨੂੰ ਦੱਸਤੀ। ਬਿਲਕੁਲ ਸਹੀ ਗੱਲ ਬੰਦੀ। ਤੇ ਬਾਕੀ ਜਦੋਂ ਮਿਲੋਗੇ ਉਦੋਂ ਤੁਹਾਨੂੰ ਕੁਝ ਫਾਰਮੂਲੇ ਐਸੇ ਦੇ ਦਾਂਗੇ, ਤੁਸੀਂ ਸਾਰੀ ਜ਼ਿੰਦਗੀ ਯਾਦ ਕਰੋਗੇ। ਸਰੀਰ ਦਾ ਧਿਆਨ ਰੱਖਿਆ ਕਰੋ। ਬੰਦੀ ਇੱਕ ਗੱਲ ਪੁੱਛਣੀ ਹੋਰ, ਸਿਰਫ ਇੱਕ ਹੀ। ਹਾਂਜੀ। ਇੱਕ ਗੱਲ ਇਹ ਪੁੱਛਣੀ, ਅਸੀਂ 4 ਬ੍ਰਦਰ ਹੈਗੇ ਆ। ਠੀਕ ਹੈ ਜੀ। ਤੇ 2 ਬ੍ਰਦਰ ਨੂੰ ਮੈਂ ਹੁਸ਼ਿਆਰਪੁਰ ਬਿਜ਼ਨਸ ਬੜਾ ਵਧੀਆ ਕਰਕੇ ਦੇ ਦਿੱਤਾ। ਠੀਕ ਹੈ ਜੀ। ਤੇ ਇੱਕ ਨੂੰ ਮਤਲਬ ਕਹਿ ਲਓ ਸਟੇਸ਼ਨਰੀ ਵਗੈਰਾ ਦਾ ਕੰਮ ਕਰਕੇ ਦੇ ਦਿੱਤਾ, ਇੱਕ ਨੂੰ ਆਪਣੀ ਸ਼ੋਪ ਕਨਫੈਕਸ਼ਨਰੀ ਵੀ ਆ, ਗੋਲੀਆਂ ਟੋਪੀਆਂ ਦਾ ਕੰਮ ਆਪਣਾ ਬਹੁਤ ਵਧੀਆ। ਠੀਕ ਹੈ ਜੀ। ਉਹਨੂੰ ਮਤਲਬ ਅਸੀਂ ਐਜ ਏ ਗਿਫਟ ਤੌਰ ਤੇ ਦਿੱਤਾ ਆ। ਠੀਕ ਹੈ ਜੀ। ਲੇਕਿਨ ਮੈਂ ਉਹਨਾਂ ਦਾ ਭਲਾ ਚਾਹੁੰਦਾ ਸਾਰਿਆਂ ਦਾ, ਵੀ ਵਧੀਆ ਤਰੀਕੇ ਨਾਲ ਵੀ ਉਹ ਵੰਜਨ, ਤੇ ਲੇਕਿਨ ਉਹ ਮੇਰੀ ਇੱਕ ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ। ਹੈਲੋ। ਸਾਰੇ ਜਾਣੇ ਮਾਲ ਤੁਹਾਡਾ ਖਾਓਗੇ, ਗੁਣ ਦੂਜਿਆਂ ਦਾ ਗਾਓਗੇ ਤੁਹਾਡੇ ਮੂੰਹ ਤੇ। ਇਦਾਂ ਹੀ ਹੈ ਜੀ ਬੰਦੀ ਜੀ, ਇਦਾਂ ਹੀ ਹੈ। ਤੇ ਵੀਰ ਜੀ ਮੇਰੀ ਇੱਕ ਗੱਲ ਸੁਣ ਲਓ, ਜੇ ਦੁਖੀ ਹੋਣਾ ਸਾਰੀ ਜ਼ਿੰਦਗੀ ਤੇ ਤੁਹਾਡੇ ਬੱਚਿਆਂ ਨੇ ਵੀ ਤੁਹਾਨੂੰ ਬੋਲਣਾ ਤੇ ਇਹਦਾ ਕੀ ਫਾਇਦਾ? ਬਿਲਕੁਲ ਜੀ। ਮੇਰੀ ਗੱਲ ਗਲਤ ਹੈ ਕਿ ਸਹੀ ਹੈ? ਬਿਲਕੁਲ ਸਹੀ ਗੱਲ ਜੀ। ਐਸ ਕਰਕੇ ਤੁਸੀਂ ਆਪਦਾ ਧਿਆਨ ਰੱਖੋ। ਠੀਕ ਹੈ ਜੀ। ਜਿੱਦਾਂ ਮੈਂ ਆਪਣੀ ਦੁਕਾਨ ਛੋਟੇ ਬੰਦੇ ਨੂੰ ਦਿੱਤੀ ਹੈਗੀ, ਉੱਥੇ ਉਹ ਕੰਮ ਕਰਦਾ, ਤੇ ਉਹਨੂੰ ਕਿੱਦਾਂ ਮੈਨੂੰ ਉਹਦੇ ਵਿੱਚ ਇੰਟਰਫੇਅਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ? ਨਹੀਂ ਕਰਨਾ ਚਾਹੀਦਾ ਜੀ, ਨਹੀਂ ਕਰਨਾ ਚਾਹੀਦਾ। ਆਪ ਤੁਸੀਂ ਇਕੱਲੇ ਕਰੋ। ਠੀਕ ਹੈ ਜੀ। ਜੈ ਸ਼੍ਰੀ ਰਾਮ। ਹੈਲੋ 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 ਹਾਂਜੀ, ਰਾਮ ਰਾਮ ਜੀ। ਰਾਮ ਰਾਮ ਜੀ। ਡੇਟ ਔਰ ਟਾਈਮ ਦੱਸੋ। ਹਾਂਜੀ ਹਾਂਜੀ, ਆਪਣਾ ਹੈ 27 January 1980। 27 January 1980 ਜਨਮ ਦਾ ਟਾਈਮ? ਹਾਂਜੀ ਹਾਂਜੀ, 4:15 ਸ਼ਾਮ ਦੇ। 4:15 ਸ਼ਾਮ ਦੇ? ਹਾਂਜੀ, ਚੰਡੀਗੜ੍ਹ ਚਾਹੁੰਦੇ ਹੋ? ਚੰਡੀਗੜ੍ਹ ਦਾ। ਨਹੀਂ ਨਹੀਂ ਹਾਂਜੀ, ਇਹ ਨਾ ਐਕਚੁਲੀ, ਹੈਲੋ ਹਾਂਜੀ ਆ ਰਹੀ? ਹਾਂ, ਇਹ ਨਾ ਐਕਚੁਲੀ ਬਦਲ ਦੀ ਕੁੰਡਲੀ ਹੈ। ਹਾਂਜੀ। ਇਹਦਾ ਐਕਚੁਲੀ ਡਿਵੋਰਸ ਹੋ ਗਿਆ ਸੀ। ਅੱਛਾ ਜੀ। ਤੇ ਹੁਣ ਹੈਗੀ, ਨੈਕਸਟ ਮੈਰਿਜ ਕਦ ਤੱਕ ਹੋ ਜਾਏਗੀ ਇਹਦੀ? ਜੋ ਟਾਈਮ ਦੁਬਾਰਾ ਦੱਸਿਓ ਜਨਮ ਦਾ। 27 January ਥੱਲੇ ਹੀ ਹੈ। 1980 27 January ਟਾਈਮ ਕਿੰਨਾ ਦੱਸਿਆ? 4:15 ਸ਼ਾਮ ਦੇ।
ਜਨਮ ਇਹਦਾ ਕਿੱਥੇ ਦਾ ਜੀ? ਇਹਦਾ ਆਪਣਾ ਚੰਡੀਗੜ੍ਹ ਦਾ। ਇਹਦੇ ਸੁੱਤੇ ਪਏ ਮੂੰਹ ਖੁੱਲਾਂਦਾ ਕਿ ਅੱਖਾਂ ਜੀ? ਨਹੀਂ ਏਦਾਂ ਦਾ ਕਦੇ ਦੇਖਿਆ ਨਹੀਂ ਪੰਡਿਤ ਜੀ, ਧਿਆਨ ਨਹੀਂ ਦਿੱਤਾ। ਇਹਦੇ ਵਿਆਹ ਦਾ ਹੀ ਪੁੱਛਣਾ ਹੈ ਨਾ? ਹਾਂਜੀ ਹਾਂਜੀ, ਵਿਆਹ ਦਾ ਪੁੱਛਣਾ। ਇਹ ਤੋਂ ਬਸ ਥੋੜਾ ਜਿਹਾ ਵਹਿਮੀ ਬਹੁਤ ਹੈ। ਦੇਖੋ ਹੁਣ ਵਿਆਹ ਜਿਹੜਾ, ਪਹਿਲੀ ਗੱਲ ਤਾਂ ਇਹ ਵਹਿਮੀ ਨੀ ਹੋ, ਤੁਹਾਡਾ ਕਿਤੇ ਵੀ ਇਹ ਕਹਿਣਾ ਨੀ ਮੰਨਦਾ ਹੋਣਾ ਪਹਿਲੇ। ਹਾਂ ਠੀਕ ਹੈ, ਹੁਣ ਇਹ ਮੰਨੂਗਾ। ਅੱਛਾ, ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਬੰਦੇ ਨੂੰ ਕਿਤੇ ਆਸ ਹੋਵੇ ਨਾ, ਉੱਥੇ ਬੰਦਾ ਸੋਚਦਾ ਰਹਿੰਦਾ ਸ਼ਾਇਦ ਹੋ ਜੇ। ਅੱਛਾ, ਉਹ ਇਹਦੀ ਆਸ ਜਿਹੜੀ ਹੈ ਐਤਕੀ ਜਨਵਰੀ ਤੋਂ ਖਤਮ ਹੋ ਗਈ। ਅੱਛਾ, ਹੁਣ ਇਹ ਤੁਹਾਡੇ ਹਿਸਾਬ ਨਾਲ ਇਹਦਾ ਵਿਆਹ ਵੀ ਹੋ ਜਾਊਗਾ, ਕਹਿਣਾ ਵੀ ਮੰਨੂਗਾ, ਸਭ ਕੁਛ ਕਰੂਗਾ, ਚਿੰਤਾ ਨਾ ਕਰੋ। ਮੇਰੇ ਹਿਸਾਬ ਨਾਲ ਹੋ ਜੇ 2 ਮਹੀਨੇ ਚ, ਹੋ ਜੇ 7 ਮਹੀਨਿਆਂ ਚ। ਅੱਛਾ, ਹੈਗਾ ਯੋਗ ਚੱਲ ਰਿਹਾ? ਬਿਲਕੁਲ ਬਿਲਕੁਲ। ਅੱਛਾ, ਤੇ ਬਾਕੀ ਇਹਦਾ ਆਪਣਾ ਇੱਕ ਬਸ ਇੱਕ ਗੱਲ ਹੋਰ ਸੀਗੀ, ਇਹਦਾ ਜਿਹੜਾ ਹੈ ਕੰਮ ਕਾਜ ਵਗੈਰਾ ਠੀਕ ਰਹੇਗਾ? ਲੈਕਚਰਰ ਹੈ। ਦੇਖੋ ਕੰਮ ਕਾਰ ਦੇ ਵਿੱਚ ਬੰਦਾ ਆਪਦੇ ਮਾਮਲੇ ਚ ਪਰਫੈਕਟ ਹੈਗਾ ਹੈ। ਹਾਂਜੀ ਹਾਂਜੀ, ਹੁਸ਼ਿਆਰ ਬਹੁਤ ਹੈ, ਬਹੁਤ ਵਧੀਆ ਹੈ। 2022 ਦੇ ਵਿੱਚ ਮੇਰੀ ਲੋੜ ਪਊਗੀ ਤੁਹਾਨੂੰ। ਅੱਛਾ, ਲਿਖ ਕੇ ਰੱਖ ਲਿਓ, ਮੇਰਾ ਟਾਈਮ ਹੈ ਜੋ ਦਿੱਤਾ ਹੈ। ਅੱਛਾ, ਜੈ ਸ਼੍ਰੀ ਰਾਮ। ਇਸੇ ਤਰ੍ਹਾਂ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸੁਣ ਰਹੇ ਆ, ਮਿਲਣ ਦਾ ਸਮਾਂ ਸੀ ਤੁਹਾਨੂੰ ਰੋਜ਼ ਦੱਸ ਕੇ ਜਾਂਦੇ, ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖਦੇ ਆ, ਕੋਸ਼ਿਸ਼ ਕਰੋ ਕਿ ਪਰਸਨਲ ਗੱਲ ਕਰਨ ਦੀ, ਚੈਟੀ ਫੋਨ ਤੇ ਗੱਲ ਕਰੋ ਦਿਨ ਦੇ ਟਾਈਮ, ਤਾਂ ਕਿ ਤੁਹਾਡੇ ਨਾਲ ਲੰਬੀ ਗੱਲ ਹੋ ਸਕੇ ਜੇ ਤੁਹਾਡੇ ਪੱਲੇ ਕੁਛ ਪੈ ਜਾਵੇ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਕੱਲ ਐਸੇ ਚੈਨਲ ਤੇ ਫਿਰ ਮਿਲਾਂਗੇ। ਅੱਜ ਸਾਨੂੰ ਦੋ ਇਜਾਜ਼ਤ, ਜੈ ਸ਼੍ਰੀ ਰਾਮ।